अगर ये बस ओवर स्पीड ते हुंदी ना जी, मैं भी इस गल नाल सहमत हाँ, पर अगर बस ओवर स्पीड हुंदी ना जी, फिर सारी बस विच जानी सी, फिर कोई बचदा नहीं सी, फिर बस उत्ते टंगी नहीं टंगी जाती नहीं सी। आती सी। हाँ ये तो ठीक है भी जदों एक्सीडेंट हो जाए जी, मैं तो आपदे आप नूं कल दा एक कसूरवार मनी जाना भी साडी गलती है, मेरे स्टाफ तो गलती हुई है, और मैं इस गल का सारी संगत का जो विच सी बस दे जो सवारियां सी, मैं आपकी गलती मानता भी असी इस गल के गुनाहगार हाँ। पर इन्नी एक गल तो आप नूं सारे नूं पता भी जे तेज बस होंगी फिर रुकती नहीं सी, जिवें अज तो ठीक 30 साल पहला 1993 दे तरानवे विच पंजाब रोडवेज अपना मुक्तसर की बस का एक्सीडेंट होया सी, उहदे च 85 सवारियां सी, वह तेज सी, उहदे च एक भी बंदा नहीं बचा सी, एक कला मदीन का मुंडा कॉन्स्टेबल सी पुलिस दे विच, कला वह निकलिया सी। बीमा है नहीं या हैगा, जे बीमा हैगा तो क्लेम बीमे वाले नूं पैजूगा, जे बीमा है नहीं तो क्लेम सानू पैजूगा, आही दो गल्लां हुंदियां। हाँ जी कि ड्राइवर कहिंदा जी मैं भी एक बार तां डुब गया सी विच, जी कहिंदा पानी दा जदों एकदम प्रेशर वज्जिया पता नहीं, कहिंदा जी कोई रब दी कृपा ला लो मैं बारी विच दी किवें निकल गया, मेरे वाला कहिंदा वो शीशा खुला सी, मैं उहदे विच दी एकदम मैनू बाहर आ गया, मैं कहिंदा पानी का प्रेशर आया तो उत्थों की कहना मैंने वो भी पता लगा जो मैं उपर आ गया, कहना फिर मैं बस के उपरली बॉडी फट के मैं बाहर निकल आया हूँ, मेरी भी कहना काफ़ी सट्टा सुट्टा तो बहुत वजी मैं बिच जुड़िया पाया, पैसे का कुछ भी है नहीं, ना टैक्स सी ना बीमा सी ना कुछ भी है नहीं सी, फिर की हो जूगा दसो, तुम दसो की हो जूगा, फिर सानू क्लेम पैजूगा ना, जो माणयोग कोर्ट ने सानू क्लेम पाता अभी भर देंगे। ये है इन्नी हेल्प तुम ए समझ लो भी मैं करोड़ करोड़ भी उन्हों का धन्यवाद करता कि जिन्होंने बड़ी मदद की उन्होंने लोगों की, पानी के विच वड़ वड़ के नहर के विच छाला मार मार के लोग उन्होंने कढ़े, मेरा सिर झुक जाता जी उन्हों की इस कुरबानी से। कल बेहद दर्दनाक सड़क हादसा होया है। इस हादसे के विच बस है जी नहर के विच डिगी आ, तो कैजुअलिटी बहुत ज़्यादा हुई ने। तो गलबात करांगे इस विषय ते सरदार हरदीप सिंह डिंपी ढिल्लों जी नाल। तो इस ते जिवें सवाल उठ रहे ने सोशल मीडिया से, कई होर गल्लां भी आ रही ने, वो भी जानने की कोशिश करांगे। वाहिगुरू जी का खालसा, वाहिगुरु वाहिगुरू जी जी की की फतेह। फतेह। हाँ ढिल्लों साहब, बड़ा बेहद माड़ा हादसा पहला सुनाए। हाँ जी रणजीत जी तो परमात्मा का भाणा जी, पर फिर भी बड़ी बहुत ही नमोशी वाली गल आ साडी ट्रांसपोर्ट कंपनी वास्ते, 48 साल हो गए साडी ट्रांसपोर्ट कंपनी बनी नूं, कि कदे अज तक जिंदगी दे विच एडा वड्डा कदे हादसा नहीं होया सी। चलो छोटे मोटे एक्सीडेंट तो हुण सड़कां ते चलदे आ हुंदे रहिंदे आ जी, बट कदे एडा वड्डा हादसा नहीं होया सी जिहड़ा सानूं बड़ा एक महसूस हो रही है ये गल, कि ये एक तरह का मैं कहूँगा कालख का टिक्का साडी कंपनी दे सिर ते लग्गिया, और मैनूं बड़ा आ जिंदगी इस गल का अफसोस रहना भी ये बहुत ही मंदभागी दुर्घटना हुई, तो बड़िया कीमती जाना इस हादसे के विच चलिया गई, मैं हमेशा उन्होंने कर्जदार रहूंगा जी, जाना मेरी बस के हादसे के विच गई जी। टोटल किनिया सवारियां सी विच, जो गिनती पता सवारियां जी लगदी? जो कंडक्टर दसदा जी, कल शामी उहदे नाल गल कीती सी, वो दसदा सी भी 35 तो 40 सवारियां के करीब गड्डी दे विच सीगियां जी, जी क्योंकि अजकल तुसीं देखिया होना भी सवारी प्राइवेट बसां च ज्यादा जी हुंदी, क्योंकि नाल पैरल रोडवे चलती है, वो सारे फ्री सवारियां लैके जाती है, साढ़े को इन्नी एक सवारियां होंगे 35 40। पर एक गल मैं तुहानूं ये गल दसना चाहना भी जिहड़े आसे पासे दे उन्हां पिंडां दे लोक जिवें विडंगी हो जी गया होर पिंड नाल नाल दे आ, मेरे कोले कोई योग अल्फाज है नहीं उन्हां उन्हां योद्यां वास्ते, वो हेल्प नगर बहुत दे बहुत मैं कह हेल्प जी कीती है। इन्नी हेल्प तुसीं ऐ समझ लो भी मैं करोड़ करोड़ भी उन्हां दा धन्यवाद करदा कि जिन्हां ने बड़ी मदद की उन्हां लोगों की, पानी दे विच वड़ वड़ के नहर दे विच छाला मार मार के लोग उन्होंने कढ़े, मेरा सिर झुक जाता जी उन्हां दी इस कुरबानी से, बहुत मदद की लोगों की, ऐसे मतलब कि
ਦੁਆਰਾ ਪੁਰਾਣੇ ਪੰਜਾਬ ਦੀ ਯਾਦ ਆ ਗਈ ਜਿਹੜੀ ਇੰਨੀ ਮਦਦ ਕੀਤੀ ਵੀ ਵਾਕਈ ਆਪਾਂ ਬਹੁਤ ਮਦਦ ਕਰਨ ਵਾਲੇ ਬੰਦੇ ਹਾਂ ਪੰਜਾਬ। ਡਰਾਈਵਰ ਨਾਲ ਗੱਲਬਾਤ ਹੋਈ ਕੋਈ? ਹਾਂ, ਡਰਾਈਵਰ ਨਾਲ ਗੱਲਬਾਤ ਹੋਈ ਜੀ। ਡਰਾਈਵਰ ਕਹਿੰਦਾ ਜੀ ਮੈਂ ਵੀ ਇੱਕ ਵਾਰ ਤਾਂ ਡੁੱਬ ਗਿਆ ਸੀ ਵਿੱਚ ਜੀ। ਕਹਿੰਦਾ ਪਾਣੀ ਦਾ ਜਦੋਂ ਇੱਕਦਮ ਪ੍ਰੈਸ਼ਰ ਵੱਜਿਆ, ਪਤਾ ਨਹੀਂ ਕਹਿੰਦਾ ਜੀ ਕੋਈ ਰੱਬ ਦੀ ਕਿਰਪਾ ਲਾ ਲਓ, ਮੈਂ ਬਾਰੀ ਵਿੱਚ ਦੀ ਕਿਵੇਂ ਨਿਕਲ ਗਿਆ। ਮੇਰੇ ਵਾਲਾ ਕਹਿੰਦਾ ਉਹ ਸ਼ੀਸ਼ਾ ਖੁੱਲ੍ਹਾ ਸੀ, ਮੈਂ ਉਹਦੇ ਵਿੱਚ ਦੀ ਇੱਕਦਮ ਮੈਨੂੰ ਬਾਹਰ ਆ ਗਿਆ। ਮੈਂ ਕਹਿੰਦਾ ਜੋ ਪਾਣੀ ਦਾ ਪ੍ਰੈਸ਼ਰ ਆਇਆ ਅਤੇ ਉੱਥੋਂ ਦੀ, ਕਹਿੰਦਾ ਮੈਨੂੰ ਉਹਦੀ ਪਤਾ ਲੱਗਿਆ ਜਦੋਂ ਮੈਂ ਉੱਪਰ ਆ ਗਿਆ। ਕਹਿੰਦਾ ਫਿਰ ਮੈਂ ਬੱਸ ਦੇ ਉੱਪਰਲੀ ਬਾਡੀ ਫੜ ਕੇ ਮੈਂ ਬਾਹਰ ਨਿਕਲ ਆਇਆ ਹਾਂ। ਮੇਰੇ ਵੀ ਕਹਿੰਦਾ ਕਾਫ਼ੀ ਸੱਟਾਂ ਸੁੱਟਾਂ ਤਾਂ ਬਹੁਤ ਵੱਜੀਆਂ, ਮੈਂ ਵਿੱਚ ਜੋੜਿਆ ਪਿਆ, ਪਰ ਆਇਆ ਜੀ ਕਹਿੰਦਾ ਜਾਨ ਬਚ ਗਈ। ਓਵਰ ਸਪੀਡ ਨੂੰ ਲੈ ਕੇ ਬੜਾ ਜਿਵੇਂ ਕਈ ਪਿੰਡ ਵਾਲੇ ਜਾਂ ਸਵਾਰੀਆਂ ਵਿੱਚ ਕਹਿੰਦੇ ਓਵਰ ਸਪੀਡ ਵੀ ਬੱਸ ਦੀ ਜ਼ਿਆਦਾ ਸੀਗਾ। ਉਹਦੇ 'ਚ ਐਂ ਹੁੰਦਾ ਜੀ ਅਗਰ ਇਹ ਬੱਸ ਓਵਰ ਸਪੀਡ 'ਤੇ ਹੁੰਦੀ ਨਾ ਜੀ, ਮੈਂ ਵੀ ਇਸ ਗੱਲ ਨਾਲ ਸਹਿਮਤ ਹਾਂ, ਪਰ ਅਗਰ ਬੱਸ ਓਵਰ ਸਪੀਡ ਹੁੰਦੀ ਨਾ ਜੀ, ਫਿਰ ਸਾਰੀ ਬੱਸ ਵਿੱਚ ਜਾਣੀ ਸੀ, ਫਿਰ ਕੋਈ ਬਚਦਾ ਨਹੀਂ ਸੀ, ਫਿਰ ਬੱਸ ਉੱਤੇ ਤੰਗੀ ਨਹੀਂ ਆਉਂਦੀ ਸੀ। ਹਾਂ, ਇਹ ਤਾਂ ਠੀਕ ਆ ਵੀ ਜਦੋਂ ਐਕਸੀਡੈਂਟ ਹੋ ਜੇ ਜੀ, ਮੈਂ ਤਾਂ ਆਪਦੇ ਆਪ ਨੂੰ ਕੱਲ੍ਹ ਦਾ ਹੀ ਕਸੂਰਵਾਰ ਮੰਨੀ ਜਾਂਦਾ ਵੀ ਸਾਡੀ ਗਲਤੀ ਹੈ, ਮੇਰੇ ਸਟਾਫ ਤੋਂ ਗਲਤੀ ਹੋਈ ਆ, ਔਰ ਮੈਂ ਇਸ ਗੱਲ ਦਾ ਸਾਰੀ ਸੰਗਤ ਦਾ ਜੋ ਵਿੱਚ ਸੀ ਬੱਸ ਦੇ ਜੋ ਸਵਾਰੀਆਂ ਸੀ, ਮੈਂ ਆਪਦੀ ਗਲਤੀ ਮੰਨਦਾ ਵੀ ਅਸੀਂ ਇਸ ਗੱਲ ਦੇ ਗੁਨਾਹਗਾਰ ਹਾਂ। ਪਰ ਇੰਨੀ ਕੁ ਗੱਲ ਤਾਂ ਆਪਾਂ ਨੂੰ ਆਪ ਨੂੰ ਸਾਰਿਆਂ ਨੂੰ ਪਤਾ ਵੀ ਜੇ ਤੇਜ਼ ਬੱਸ ਹੁੰਦੀ ਫਿਰ ਰੁਕਦੀ ਨਹੀਂ ਸੀ। ਜਿਵੇਂ ਅੱਜ ਤੋਂ ਠੀਕ 30 ਸਾਲ ਪਹਿਲਾਂ 1993 ਦੇ ਵਿੱਚ ਪੰਜਾਬ ਰੋਡਵੇਜ ਆਪਣਾ ਮੁਕਤਸਰ ਦੀ ਬੱਸ 'ਤੇ ਐਕਸੀਡੈਂਟ ਹੋਇਆ ਸੀ, ਉਹਦੇ 'ਚ 85 ਸਵਾਰੀਆਂ ਸੀ, ਉਹ ਤੇਜ਼ ਸੀ, ਉਹਦੇ 'ਚ ਇੱਕ ਵੀ ਬੰਦਾ ਨਹੀਂ ਬਚਿਆ ਸੀ। ਇੱਕ ਇਕੱਲਾ ਮਦੀਨ ਦਾ ਮੁੰਡਾ ਕਾਂਸਟੇਬਲ ਸੀ ਪੁਲਿਸ ਦੇ ਵਿੱਚ, ਇਕੱਲਾ ਉਹ ਨਿਕਲਿਆ ਸੀ, ਤੇਜਾ ਸਿੰਘ ਬੱਚਿਆ। ਹਾਂ, ਸਰਦਾਰ ਤੇਜਾ ਸਿੰਘ, ਇਕੱਲਾ ਉਹ ਨਿਕਲਿਆ ਸੀ, ਬਾਕੀ ਸਾਰੇ ਡੁੱਬ ਗਏ ਸੀ। ਉਹ ਸੀ ਤੇਜ਼, ਅਗਰ ਇਹ ਤੇਜ਼ ਹੁੰਦੀ ਫਿਰ ਵੱਜਦਾ ਨਹੀਂ ਸੀ ਕੋਈ, ਫਿਰ ਸਾਰੇ ਵਿੱਚ ਆਪਣਾ ਵਿੱਚ ਰੁਕ ਜਾਂਦੇ। ਇੱਕ ਜਿਵੇਂ ਬੱਸ ਦੀ ਲੈ ਕੇ ਵੀ ਕਈ ਕਹਿੰਦੇ ਬੀਮਾ ਹੈ ਨਹੀਂ ਸੀ, ਉਹ ਗੱਲਾਂ ਬਾਅਦ ਦੀਆਂ ਹਨ। ਨਹੀਂ, ਉਹਦੇ 'ਚ ਆਏ ਆ ਜੀ, ਤੁਹਾਨੂੰ ਮੈਂ ਦੱਸਦਾ, ਇਹ ਵੀ ਮੈਂ ਤੁਹਾਨੂੰ ਅੱਜ ਖੁੱਲ੍ਹ ਕੇ ਗੱਲ ਦੱਸਦਾ। ਬੀਮਾ ਹੈ ਨਹੀਂ ਜਾਂ ਹੈਗਾ, ਜੇ ਬੀਮਾ ਹੈਗਾ ਤਾਂ ਕਲੇਮ ਬੀਮੇ ਵਾਲੇ ਨੂੰ ਪੈਜੂਗਾ, ਜੇ ਬੀਮਾ ਹੈ ਨਹੀਂ ਤਾਂ ਕਲੇਮ ਸਾਨੂੰ ਪੈਜੂ। ਆਹੀ ਦੋ ਗੱਲਾਂ ਹੁੰਦੀਆਂ। ਹਾਂਜੀ, ਇਸ ਮੁੱਦੇ ਨੂੰ ਇੰਨਾ ਹਾਈਲਾਈਟ ਕਰਨਾ ਵੀ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਕਈ ਪ੍ਰੈਸ ਵਾਲੇ ਮੈਨੂੰ ਕੱਲ੍ਹ ਦੇ ਬਜਾਏ ਕਿ ਹਮਦਰਦੀ ਕਰਨ ਦੇ ਵੀ ਐਡਾ ਵੱਡਾ ਹਾਦਸਾ ਹੋਇਆ, ਹੁਣ ਮੈਨੂੰ ਤੁਸੀਂ ਵੀ ਕੱਲ੍ਹ ਟੈਲੀਫੋਨ ਕੀਤੇ ਆ, ਹੋਰਾਂ ਨੇ ਵੀ ਕੀਤੇ ਆ ਵੀ ਬਾਈ ਜੀ ਬਹੁਤ ਮਾੜਾ ਹੋਇਆ, ਅਫਸੋਸ ਕਰਕੇ ਟੈਲੀਫੋਨ ਰੱਖਤੇ ਵੀ ਕਿਵੇਂ ਹੋਇਆ, ਤੁਸੀਂ ਮੇਰੀ ਇੰਟਰਵਿਊ ਕਾ ਇਹ ਲੈਣ ਲੱਗ ਜਾਓ ਕੱਲ੍ਹ ਨੂੰ ਵੀ ਜੀ ਤੁਹਾਡਾ ਬੀਮਾ ਹੈਣੀ ਸੀ ਜੀ, ਤੁਹਾਡੀ ਬੱਸ ਦੀ ਫਿਟਨੈਸ ਹੈਣੀ ਸੀ ਜੀ ਫਲਾਣਾ। ਯਾਰ ਇਹ ਕੰਮ ਦੇਖਣਾ ਕੋਰਟ ਦਾ ਕੰਮ ਆ, ਜਦੋਂ ਸਾਡਾ ਕੇਸ ਕੋਰਟ 'ਚ ਚੱਲੂਗਾ, ਕੋਈ ਸਾਡੇ 'ਤੇ ਕੇਸ ਕਰੂਗਾ, ਕੋਈ ਡਰਾਈਵਰ 'ਤੇ ਕਰੂਗਾ, ਕੋਈ ਕੰਪਨੀ 'ਤੇ ਕਰੂਗਾ, ਉੱਥੇ ਅਸੀਂ ਜਵਾਬ ਦੇ ਹਾਂ। ਅੱਜ ਤਾਂ ਇਹਨਾਂ ਗੱਲਾਂ ਦਾ ਕੋਈ ਤਲਕਾਤ ਹੀ ਨਹੀਂ, ਅਸੀਂ ਉੱਥੇ ਬੰਦੇ ਨਾਲ ਲਾਏ ਹੋਏ ਆ, ਬੰਦੇ ਭਾਲਦੇ ਫਿਰਦੇ ਹਾਂ ਵੀ ਜਿਹੜੀ ਕੋਈ ਡੈੱਡ ਬਾਡੀ ਵੇਚ ਵਿੱਚ ਰੁੜ ਗਈ ਉਹ ਮਿਲ ਜੇ, ਇਹਨਾਂ ਨੂੰ ਆਪਦੀ ਆਪਣਾ ਪੱਤਰਕਾਰੀ ਘੋਟਣ ਦਾ ਸਵਾਲ ਮਿਲਿਆ, ਸਵਾਦ ਮਿਲਿਆ ਹੋਇਆ ਵੀ ਅਸੀਂ ਆਪਦੀ ਇਸੇ ਕੰਮ 'ਤੇ ਆਪਦੀ। ਮੈਂ ਉਸੇ ਕਰਕੇ ਸਵਾਲ ਕਰਿਆ, ਮੈਂ ਕਾਫੀ ਚੈਨਲਾਂ 'ਤੇ ਇਹ ਚੀਜ਼ ਜ਼ਿਆਦਾ ਚੱਲ ਰਹੀ ਹੈ, ਬੀਮਾ ਹੈ ਨਹੀਂ ਸੀ, ਕਾਗਜ਼ ਪੂਰੇ ਨਹੀਂ, ਮੈਂ ਕਹਿੰਦਾ ਜੀ ਬੱਸ ਦਾ ਕੁਛ ਵੀ ਹੈ ਨਹੀਂ, ਨਾ ਟੈਕਸ ਸੀ, ਨਾ ਬੀਮਾ ਸੀ, ਨਾ ਕੁਛ ਵੀ ਹੈ ਨਹੀਂ ਸੀ, ਫਿਰ ਕੀ ਹੋ ਜੂਗਾ ਦੱਸੋ ਤੁਸੀਂ, ਦੱਸੋ ਕੀ ਹੋ ਜੂਗਾ, ਫਿਰ ਸਾਨੂੰ ਕਲੇਮ ਪੈ ਜੂਗਾ ਨਾ। ਜਦੋਂ ਮਾਣਯੋਗ ਕੋਰਟ ਨੇ ਸਾਨੂੰ ਕਲੇਮ ਪਾਤਾ ਅਸੀਂ ਭਰ ਦਾਂਗੇ, ਤੁਹਾਡਾ ਕਿਉਂ ਢਿੱਡ ਦੁਖੀ ਜਾਂਦਾ ਪਾਸੇ ਬੈਠਿਆਂ ਦਾ? ਕੀ ਲੱਗਦਾ ਸਿਆਸਤ ਕਰਕੇ ਹੋ ਰਿਹਾ? ਸਿਆਸਤ ਕਰਕੇ ਜੀ, ਦੇਖੋ ਰੋਟੀ ਖਾਂਦੇ ਤੇ ਕੋਈ ਰਾਜੀ ਨਹੀਂ, ਇਹ ਜਿਹੜੇ ਵਿਰੋਧੀ ਆ, ਕੁਛ ਸੱਜਣ ਜਿਹੜੇ ਵਿਰੋਧੀ ਆ, ਉਹਨਾਂ ਨੇ ਕੋਈ ਨਾ ਕੋਈ ਬਹਾਨਾ ਪਾਲਣਾ। ਪੱਤਰਕਾਰੀ ਜੇ ਮੈਂ ਕਹਾਂ ਤਾਂ ਉਹਨਾਂ ਨੇ ਆਪਦੀ TRP ਕ੍ਰੀਏਟ ਕਰਨੀ ਹੁੰਦੀ ਵੀ ਸਾਡਾ ਤਾਂ ਕੋਈ ਨਾ ਕੋਈ ਸਾਨੂੰ ਮਸਾਲਾ ਮਿਲ ਜੇ ਤੇ ਅਸੀਂ ਆਪਦੀ TRP ਚੱਕ ਲਈਏ ਵੀ ਆਹ ਦੇਖੋ ਜੀ ਆਹ ਹੈ ਨਹੀਂ, ਹੈ ਨਹੀਂ ਤਾਂ ਯਾਰ ਕੋਰਟ ਸਾਨੂੰ ਕਲੇਮ ਪਾ ਦੋ ਵੀ ਤੁਹਾਨੂੰ ਦੱਸ ਗਈ ਉਹਦੇ 'ਚ, ਜੇ ਨਾ ਹੋਇਆ ਤਾਂ ਉਹ ਜਾਣਨ ਤੇ ਉਹ ਜਾਣਨ। ਬਸ ਉਹ ਮੁਲਾਜ਼ਮ ਵੀ ਤੇਜਾ ਸਿੰਘ ਵੀ ਦੱਸ ਰਿਹਾ ਸੀ ਉਹਦਾ ਵੀ ਉਦੋਂ ਵੀ ਜਿਹੜਾ ਪੁਲ ਦੇ ਕਰਕੇ ਹੀ ਘਟਨਾ ਵਾਪਰੀ ਸੀ, ਅੱਜ ਵੀ ਪੁਲ ਕਰਕੇ ਵਾਪਰੀ ਹੈ। ਤੁਸੀਂ ਇਹ ਦੇਖੋ, ਦੇਖੋ ਅੱਜ ਹੁਣ ਸਾਡਾ ਕਸੂਰ ਅਸੀਂ ਮੰਨਦੇ ਹਾਂ ਸਾਡਾ ਕਸੂਰ, ਅਸਲ ਜਿਹੜਾ ਐਕਚੁਅਲ ਕਾਰਨ ਬਣਿਆ ਐਕਸੀਡੈਂਟ ਹੋਣ ਦਾ, ਹੌਲੀ ਹੌਲੀ ਸਾਰੇ ਤੱਤ ਸਾਹਮਣੇ ਆ ਜਾਣਗੇ। ਮੈਂ ਤਾਂ ਕੱਲ੍ਹ ਦੀ ਤਹਿਕੀਕਾਤ ਕਰੀ, ਬਿਲਕੁਲ ਜੀ, ਜਿਹੜੀ ਰੋਡ ਆ ਉਹ ਤੁਹਾਡੀ ਪੂਰੀ ਉਸ ਪੁਲ ਨਾਲੋਂ ਘੱਟੋ ਘੱਟ 7-8 ਫੁੱਟ ਚੌੜੀ ਆ, ਤੁਸੀਂ ਇਸ ਸਾਈਡ ਤੋਂ ਆ ਰਹੇ ਹੋ, ਆਪਦੀ ਸਾਈਡ ਤੇ ਆ ਰਹੇ ਹੋ, ਬਾਰਿਸ਼ ਬੇਤਾਸ਼ਾ ਪੈ ਰਹੀ ਹੈ, ਜਿਹਨੂੰ ਆਪਾਂ ਆਖਦੇ ਹਾਂ ਆਪਣੇ ਮੂਸਲੇਧਾਰ ਬਾਰਿਸ਼ ਪੈ ਰਹੀ ਹੈ, ਡਰਾਈਵਰ ਆਪਦੀ ਸਾਈਡ ਤੇ ਕੋਨੇ ਤੇ ਬੱਸ ਲਾ ਕੇ ਆ ਰਿਹਾ, ਅੱਗੇ ਉਹਦੇ ਕਾਰ ਜਾ ਰਹੀ ਹੈ, ਬਿਲਕੁਲ
ਜਦੋਂ ਬਿਲਕੁਲ ਇਸ ਥਾਂ ਤੋਂ ਤੁਸੀਂ ਜਾ ਰਹੇ ਹੋ ਤੇ ਇੱਥੇ ਪੁਲ ਆ ਗਿਆ, ਓਬਵੀਅਸਲੀ ਕਾਰ ਵਾਲੇ ਨੇ ਇੱਕਦਮ ਘਬਰਾ ਕੇ ਅੱਗੇ ਬ੍ਰੇਕ ਮਾਰਤੀ ਵੀ ਮੈਂ ਕਿਤੇ ਨਹਿਰ 'ਚ ਨਾ ਡਿੱਗ ਪਾ। ਉਹ ਛੋਟੀ ਚੀਜ਼ ਸੀ, ਇੱਕਦਮ ਕੱਟ ਮਾਰ ਕੇ ਨਿਕਲ ਗਈ। ਵੱਡੀ ਜੀਤ ਤਾਂ ਫਿਰ ਜਦੋਂ ਬੱਸ ਨੇ ਬ੍ਰੇਕ ਮਾਰੇ ਕਾਰ ਦੇ ਪਿੱਛੇ, ਇਹ ਬੱਸ ਸਲਿਪ ਕਰ ਗਈ। ਹੁਣ ਅਗਰ ਉਹ ਪੁਲ ਉੱਡਾ ਚੌੜਾ ਹੁੰਦਾ, ਆਪਣੀ ਜਿੱਡੀ ਰੋਡ ਚੌੜੀ ਆ ਉੱਡਾ ਹੀ ਪੁਲ ਚੌੜਾ ਹੁੰਦਾ, ਨਾ ਕਾਰ ਨੂੰ ਬ੍ਰੇਕ ਮਾਰਨ ਦੀ ਲੋੜ ਸੀ, ਨਾ ਬੱਸ ਨੂੰ ਬ੍ਰੇਕ ਮਾਰਨ ਦੀ ਲੋੜ ਸੀ। ਪੁਲ ਬਣ ਕਿਉਂ ਨਹੀਂ ਰਿਹਾ? ਸ਼ਾਸਤ ਲਗਾਤਾਰ ਜਾਰੀ ਹੈ, ਸਰਕਾਰ ਭਾਵੇਂ ਕੋਈ ਵੀ ਆ ਜਾਂਦੀ ਹੈ। ਕੀ ਲੱਗਦਾ ਵੀ ਉੱਥੇ ਟੋਲ ਪਲਾਜ਼ਾ ਵੀ ਲੱਗ ਗਿਆ, ਪੈਸੇ ਹੀ ਵੱਟਣ ਪੈਸੇ ਲੱਗ ਲਈ ਗਏ? ਜਾਂਦੇ ਆ ਜੀ। ਦੇਖੋ ਹਾਦਸਿਆਂ ਦਾ ਕਾਰਨ ਮੇਨ ਜਿਹੜਾ ਹੈਗਾ ਜੀ, ਮੈਂ ਕਹਿੰਦਾ ਇਦੋਂ ਤਾਂ ਤੁਸੀਂ ਰੋਡ ਚੌੜੀ ਨਾ ਕਰੋ, ਅਗਲਾ ਆਪਦਾ ਟਾਰਗੇਟ ਉਸੇ ਤੇ ਲੈ ਕੇ ਹਾਂ ਆਉਂਦਾ, ਉਵੇਂ ਤਾਂ ਆਵੇ। ਠੀਕ ਆ ਨਾ ਜੀ? ਇਹ ਹਾਦਸਾ ਚਲੋ ਹੁਣ ਤਾਂ ਬਾਰਿਸ਼ ਕਰਕੇ ਵਾਪਰਿਆ ਜੀ, ਇਹ ਹਾਦਸਾ ਰਾਤ ਨੂੰ ਵੀ ਵਾਪਰ ਸਕਦਾ, ਕਿਉਂਕਿ ਹਮੇਸ਼ਾ ਆਪਾਂ ਆਪਦੀ ਕੰਨੀ ਤੇ ਚੱਲਦੇ ਹਾਂ ਜੀ। ਤੇ ਜੇ ਤੁਸੀਂ ਕੰਨੀ ਤੇ ਚੱਲੋਗੇ ਤਾਂ ਜਿਹੜੀ ਸਾਈਡ ਵਾਲੀ ਪੁਲ ਦੀ ਅੰਗਲਾਰ ਨਾ, ਉਹ ਚੀਜ਼ ਦੇ ਬਿਲਕੁਲ ਸੈਂਟਰ 'ਚ ਆਊਗੀ। ਉਵੇਂ ਹੀ ਹੋਇਆ ਨਾ। ਇਹ ਚੀਜ਼ ਉਹੀ ਹੋਈ ਹੈ ਜੀ, ਇਹ ਉਹੀ ਹੋਈ ਹੈ। ਬਾਰਿਸ਼ ਜ਼ਿਆਦਾ ਜੀ ਵੇਖਿਆ ਆਇਆ ਨਹੀਂ, ਪਹਿਲਾਂ ਕਾਰ ਨੂੰ ਨਹੀਂ ਵੇਖਿਆ, ਬਾਅਦ 'ਚ ਬੱਸ ਨੂੰ ਨਹੀਂ ਵੇਖਿਆ, ਐਕਚੁਅਲ ਕਾਰਨ ਇਹ ਬਣਿਆ ਐਕਸੀਡੈਂਟ ਦਾ। ਪਰ ਹੁਣ ਆਪਣੀ ਬੱਸ ਤੋਂ ਹੋਇਆ ਜੀ, ਆਪਾਂ ਤਾਂ ਮੰਨਦੇ ਹਾਂ ਵੀ ਸਾਡੀ ਤੋਂ ਹੋਇਆ, ਅਸਲ ਕਾਰਨ ਇਹ ਸਾਰਾ ਮਤਲਬ ਕਿ ਰੋਡ ਦਾ, ਅਸਲ 'ਚ ਕੋਈ ਜ਼ਿੰਮੇਦਾਰੀ ਨਹੀਂ, ਕੋਈ ਸਮਝ ਕੇ ਰਾਜੀ ਜੀ ਵੀ ਇੱਥੇ ਹਾਦਸਾ ਹੋ ਸਕਦਾ, ਕੋਈ ਇਸ ਗੱਲ ਦੀ ਇਸ ਗੱਲ ਨੂੰ ਤਾਂ ਕੋਈ ਸੀਰੀਅਸਲੀ ਲੈਂਦਾ ਹੀ ਨਹੀਂ ਵੀ ਇੱਥੇ ਕੋਈ ਐਕਸੀਡੈਂਟ ਹੋ ਸਕਦਾ ਜਾਂ ਕੋਈ ਇੱਥੇ ਕਿਸੇ ਦੀਆਂ ਕੀਮਤੀ ਚਲੋ ਜਾਨਾਂ ਜਾ ਹਾਦਸੇ ਤੋਂ ਬਾਅਦ ਹੀ ਸਕਦੀਆਂ ਨੇ। ਸਬਕ ਲੈ ਲਓ, 85 ਜਾਨਾਂ ਗਈਆਂ ਨੇ ਪਹਿਲਾਂ ਵੀ, ਇਹ ਹਾਂ ਵੀ ਗੱਲ ਆ। ਫਿਰ ਵੀ ਕੋਈ ਹੁਣ ਮਣੀ ਵਾਲੇ ਵਾਲਾ ਪੁਲ ਆ ਜੀ, ਇਹ ਜਦੋਂ ਆਪਣੀਆਂ ਸੜਕਾਂ ਬਣੀਆਂ, ਆਪਣਾ ਨਹਿਰਾਂ ਬਣੀਆਂ, ਸੋਰੀ, ਜਦੋਂ ਨਹਿਰਾਂ ਬਣੀਆਂ ਸਾਰਿਆਂ ਨੇ, ਠੇਕੇਦਾਰਾਂ ਨੇ ਅੰਗਲਾਰਨਾ ਪੜ ਪੜ ਸੁੱਟਤੀਆਂ। ਅੱਜ ਉੱਥੇ ਕੋਈ ਅੰਗਲਾਰਨ ਨਹੀਂ, ਇਹ ਵੀ ਵੇਟ ਹੀ ਕਰ ਰਹੇ ਨੇ ਕੋਈ ਹਾਦਸਾ ਹਾਂ ਸੋ ਵੀ ਵਾਪਰੇ, ਤਾਂ ਫੇਰ ਹੀ ਕਿਉਂਕਿ ਤੁਸੀਂ ਰੋਜ਼ ਇੱਥੋਂ ਦੀ ਜਾਂਦੇ ਹੋ ਜੀ, ਤੁਹਾਨੂੰ ਤਾਂ ਪਤਾ, ਤੁਸੀਂ ਤਾਂ ਮੇਰੇ ਪਿੰਡਾਂ ਦੇ ਹੋ ਜੀ। ਤੇ ਇੱਥੇ ਕੋਈ ਹੁਣ ਮਤਲਬ ਕਿ ਕੋਈ ਹੈ 1% ਵੀ ਨਾ ਹਾਦਸਾ ਹੋਵੇ, ਦੱਸੋ ਮੈਨੂੰ। ਜਾਗਦੇ ਤਾਂ ਉਦੋਂ ਹੀ ਹੈ ਨਾ ਵੀ ਜਦੋਂ ਕੋਈ ਵੱਜ ਜਾਵੇ। ਜਦੋਂ ਕੋਈ ਨਾ ਕੋਈ ਵਿੱਚ ਜਾ ਪਿਆ, ਫੇਰ ਭੱਜ ਫਿਰਨਗੇ ਸਾਰੇ ਜਣੇ। ਇਹੀ ਜੀ, ਪਹਿਲਾਂ ਹੀ ਥੋੜਾ ਜਿਹਾ ਇਸ ਗੱਲ ਨੂੰ ਅਲਰਟ ਲੈ ਕੇ ਆਪਣਾ ਚੱਲਣ ਵੀ ਯਾਰ, ਕੋਈ ਇੱਥੇ ਹਾਦਸਾ ਨਾ ਹੋ ਜੇ, ਤਾਂ ਇੰਨਾ ਨੁਕਸਾਨ ਹੁੰਦਾ ਹੀ ਨਹੀਂ ਜੀ। ਜਿਹੜੇ ਇੰਜਰਡ ਹੋਏ ਹੈ, ਹੋਏ ਟੱਚ ਦੇ ਵਿੱਚ ਉਹਨਾਂ ਦੇ? ਨਹੀਂ, ਜਿਹੜੇ ਇੰਜਰਡ ਹੋਏ ਆ ਜੀ, ਉਹ ਥੋੜੇ ਇੰਜਰਡ ਸੀ, ਜ਼ਿਆਦਾ ਨਹੀਂ ਸੀ, ਉਹ ਉਹਦਾ ਇਲਾਜ ਕਰਾ ਕੇ ਆਲਮੋਸਟ ਚਲੇ ਗਏ। ਕੱਲ ਸਾਡੇ ਬੰਦੇ ਗਏ ਸੀ ਹਸਪੀਟਲ ਦੇ ਵਿੱਚ, ਪਤਾ ਜੀ ਪਤਾ ਲੈ ਕੇ ਆਏ ਸੀ, ਉਹ ਥੋੜੇ ਥੋੜੇ ਇੰਜਰਡ ਸੀ, ਚਲੇ ਗਏ। ਜਿਹੜੇ ਜਾਂ ਫਿਰ ਜਿਹੜੇ ਉਹ ਚਾਰੇ ਇਸ ਦੁਨੀਆ ਤੋਂ ਚਲੇ ਗਏ, ਉਹਨਾਂ ਦੇ ਕੋਲੇ ਵੀ ਕੱਲ ਮੈਂ ਬੰਦੇ ਤਾਂ ਭੇਜੇ ਸੀ, ਪਰ ਮਾਹੌਲ ਇਹੋ ਜਿਹਾ ਜੀ ਜਿਹੜਾ ਮਤਲਬ ਕਿ ਜ਼ਿਆਦਾ ਅਸੀਂ ਸ਼ੋਅ ਵੀ ਨਹੀਂ ਕਰ ਸਕਦੇ, ਪਤਾ ਨਹੀਂ ਹੁੰਦਾ ਕੀ ਰਿਐਕਸ਼ਨ ਹੋਵੇ, ਬਟ ਦਿਲੋਂ ਬਹੁਤ ਜ਼ਿਆਦਾ ਦੁੱਖ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਇਹ 48 ਸਾਲ ਦੇ ਮੇਰੇ ਕੈਰੀਅਰ ਦੇ ਵਿੱਚ ਐਡਾ ਵੱਡਾ ਹਾਦਸਾ ਹੋਣਾ ਔਰ ਬੜੀ ਵੱਡੀ ਬਦਨਾਮੀ ਹੋਣੀ ਕੰਪਨੀ ਦੀ, ਇਹ ਪਹਿਲੀ ਵਾਰੀ ਹੋਇਆ। ਲੋਕ ਸਾਡੀ ਟਰਾਂਸਪੋਰਟ ਕੰਪਨੀ ਨੂੰ ਪਿਆਰ ਕਰਦੇ ਸੀ, ਚਾਹ ਕੇ ਸਾਡੇ ਨਾਲ ਸਫ਼ਰ ਕਰਦੇ ਸੀ ਵੀ ਇਹਨਾਂ ਦਾ ਸਫ਼ਰ ਬਹੁਤ ਵਧੀਆ, ਟਾਈਮ ਜ਼ਿਆਦਾ ਖਰਾਬ ਨਹੀਂ ਕਰਦੇ, ਸਹੀ ਟਾਈਮ 'ਤੇ ਪਹੁੰਚਾਉਂਦੇ ਆ, ਅਤੇ ਅੱਜ ਉਸ ਗੱਲ ਨੂੰ ਲੈ ਕੇ ਬੜਾ ਨਮੋਸ਼ੀ ਦਾ ਮੈਨੂੰ ਸਾਹਮਣਾ ਕਰਨਾ ਪੈ ਰਿਹਾ ਜੀ। ਕਿਸੇ ਤਰ੍ਹਾਂ ਦੀ ਜਿਵੇਂ ਕਹਿ ਰਹੇ ਵੀ ਜਾਂਚ ਹੁੰਦੀ ਹੈ, ਸਹਿਯੋਗ ਕਰ ਰਹੇ ਹੋ ਪੂਰਾ ਜੀ? ਜਿਵੇਂ ਜਾਂਚ ਜਾਂਚ ਕਾਹਦੀ ਹੁੰਦੀ ਹੈ ਜੀ ਇਸ ਚੀਜ਼ ਦੀ? ਜਾਂਚ ਤਾਂ ਦੇਖੋ, ਇੱਕ ਗੱਲ ਮੈਂ ਕਹਿਣਾ ਚਾਹੂੰਗਾ, ਆਮ ਤੌਰ ਤੇ ਲੋਕ ਜਦੋਂ ਕੋਈ ਗੱਲਬਾਤ ਬਣ ਜੇ ਤਾਂ ਸਾਰਾ ਇਹ ਚਿੱਕੜ ਪ੍ਰਸ਼ਾਸਨ ਤੇ ਸਿੱਟ ਦਿੰਦੇ ਆ, ਪਰ ਮੈਂ ਇਸ ਗੱਲ ਦੇ ਵਿੱਚ ਉਲਟ ਕਹੂੰਗਾ ਜੀ, ਜੀ ਪੁਲਿਸ ਪ੍ਰਸ਼ਾਸਨ ਨੇ, ਐਡਮਿਨਿਸਟ੍ਰੇਸ਼ਨ ਨੇ ਬਹੁਤ ਮਦਦ ਕੀਤੀ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਮਦਦ ਕੀਤੀ। ਮੈਂ SSP ਸਾਹਿਬ ਦਾ ਵੀ ਦਿਲੋਂ ਧੰਨਵਾਦੀ ਹਾਂ, ਸਾਰੇ A to Z ਪੁਲਿਸ ਡਿਪਾਰਟਮੈਂਟ ਦਾ। ਇੱਕ ਲੜਕੀ ਸੀ, ਇੰਸਪੈਕਟਰ ਕੀ ਨਾਮ ਸੀ ਬੇਟਾ ਉਹਦਾ, ਜਿਹੜੀ ਸਬ ਇੰਸਪੈਕਟਰ ਰਵਿੰਦਰ ਕੌਰ, ਸਬ ਇੰਸਪੈਕਟਰ ਸੀ ਰਵਿੰਦਰ ਕੌਰ, ਸਲਿਊਟ ਆ ਜੀ ਉਸ ਭੈਣ ਨੂੰ, ਇੰਨੀ ਕੁ ਉਹਨੇ ਮਤਲਬ ਕਿ ਜੱਦੋ ਜਹਿਦ ਕੀਤੀ ਵਿੱਚੋਂ ਸਵਾਰੀਆਂ ਕੱਢਣ ਦੇ, ਮਤਲਬ ਕਿ ਮੈਂ ਉਹਨਾਂ ਦੇ ਜਜ਼ਬੇ ਨੂੰ ਦੇਖ ਕੇ ਉਸ ਭੈਣ ਨੂੰ ਸਲੂਟ ਕਰਦਾ। ਬਾਕੀ ਸਾਰੇ ਅਫਸਰਾਂ ਨੇ ਬਹੁਤ ਆਪਦੇ ਦਿਲੋਂ ਕੀਤਾ ਜੀ, ਵਿੱਚੋਂ ਕਿਵੇਂ ਕਿਵੇਂ ਨਾ ਕਿਵੇਂ ਸਵਾਰੀਆਂ ਬਚ ਜਾ। ਐਡਮਿਨਿਸਟ੍ਰੇਸ਼ਨ ਨੇ ਵੀ ਬੜੀ ਮਦਦ ਕੀਤੀ ਜੀ, ਹਸਪੀਟਲ ਦੇ ਵਿੱਚ ਇਲਾਜ ਕਰਾਇਆ, ਐਂਬੂਲੈਂਸ ਆਈਆਂ, ਬਹੁਤ ਮਦਦ ਕੀਤੀ। ਪਰਿਵਾਰ ਦੀ ਵੀ ਆਪਣੇ ਤਰਫੋਂ ਵੀ ਹੈਗਾ ਵੀ ਕੁਛ ਨਾ ਕੁਛ ਮਦਦ ਕੀਤੀ ਜਾਵੇ? ਆਪਾਂ ਕਰਾਂਗੇ ਜੀ, ਅਜੇ ਐਟ ਏ ਟਾਈਮ ਅਸੀਂ ਜਾ ਨਹੀਂ ਸਕਦੇ, ਸਾਨੂੰ ਰੋਕਿਆ ਪਿਆ, ਬਟ ਮੇਰੀ ਦਿਲੀ ਇੱਛਾ ਇਹ ਆ ਵੀ ਕਰਾਂਗੇ, ਕੁਛ ਨਾ ਕੁਛ ਜ਼ਰੂਰ ਕਰਾਂਗੇ। ਧੰਨਵਾਦ ਜੀ, ਬਹੁਤ ਬਹੁਤ ਸਮਾਂ ਦੇਣ ਲਈ। ਕੋਈ ਗੱਲ